देखो गड्डी पुलिस वाले दी किहड़े पासे दे लगदे पुलिस वाला लाइटां लगियां वा प्राइवेट गड्डी च हाँ नहीं मित्रों समझ लगता इहनू रिवर नू अग लगी कि पा के लेके आया आह खड़ा इहदा कार वाले बाले हुंदे ला देखो किवें कार ते कार चढ़ी है मैं नहीं रोकदा मैं तां बाबे मैं तां एसी ला के बैठा सी ते बाहर तां मौसम बहुत वधिया बणिया वा हवा ठंडी ठंडी चल हाँ जी भी मित्रों की हाल चाल है आ गया एक होर न्यू ट्रैकिंग ब्लॉग लेके तो आप जद्दे च अज लोड करना आपने आबा आबा का लोड करना ठंडा एरिया है पहाड़ी एरिया वधिया एरिया उधर का लोड करना तो पेपर मैं जमा कराया पेपर जमा कराया हूँ कहते फोन करूँगे तो हूँ देखते कद कौन देखिए कॉल लोडिंग के लिए तो बाकी अच्छ ठंड बहुत सी यार जद्दे च टेंपरेचर बड़ा टॉन सी रात भी ठंड लगी गड्डी बंद करके भी कदे कदे गर्मी हो जाती है कदे कदे ठंड हो जाती है पता नहीं लगता कुछ भी यार चलो करते हैं वेट हूँ अच घुमा के लिया आबा थोनू वधिया एरिया सोची वाले सानू वधिया एरिया आबा हो गया आबा खमीज एक नंबर माहौल है उत्थे चलो हूँ वेट करते हैं किन्ना क टाइम लाते ट्रक लोड करने कुछ नहीं पता है हाले आ खड़ा अपना ट्रक पिछे है सतारा तो हाँ जी मित्रों ट्रक हो गया अपना लोड तो टाइम 11 बजने वाले है नो एंट्री लगनी 12 बजे तो टाइम नाले हो गया लोड तो निकलते हैं हूँ जद्दे तो बहर क्योंकि हले पिया टाइम तो बाहर निकल के जद्दे तो रोटी रूटी बहर निकल के खावे हूँ जे आप वरी खाने लगे होटल से रोटी तो फिर नो एंट्री लग जाएगी जब तक तो अभी सोचे मैं रोटी बाहर निकल के खाइए तो 7:30 बजे पेपर जमा कराए थे मैं इन्होंने 9 बजे गड्डी लवाई थी 9 के बाद 10:11 दो घंटे लोड करने लाते लोड करने बड़ा टाइम लगता रहा तो गड्डी तो अपनी होनी है शनिवार को खाली अज वीरवार है जुम्मा रात अज तो कलू तो होनी गड्डी तो आराम नाल जाना आपने फिर नज़ारे लेंदे ने तो बाकी व्यू है वाले वधिया उधर आबे वाल वधिया पहाड़ी एरिया एक नंबर माहौल है मौसम मौसम भी वधिया दिखाते हैं थोनू फिर अच्छ जाके तो निकलते पहला और एक हैगा होटल जा उ चाह पीनी है उन्होंने पहला तो चाह पी के फिर निकल को सवेर की पीती है चाह लो जी चाह ले ली अपन है तो मशीन जी आ पर हम वधिया आ ट्रक सड़क से खड़ाता सी ला के चारे इशारे तो चाह जरूरी थी चाह पी ली हूँ रोटी अपने मुबारक मत दे खानी है तो निकल लिया हूँ सड़क से खड़ाता सी मैं 5 मिनट लगने इशारे देखो लैन गड्डी लगी है ट्रकों की तो जो फिर नो एंट्री खुली होंगी 9 to 12 वाली तो फिर आई हाल हों बहुत औखा हों ट्रक कढ़ना बहर नो एंट्री चो हम इशारे तो पूरे सिंह भड़ने उ ट्रक की लाइन बहुत लंबी लगी है तो मुड़न का सारे ट्रक ने इधर नहीं है खब्बे पासे इशारा क्रॉस करके गुबड़ी थले इशारा ही ना तो छोटी गड्डिया ट्रैफिक देखो कि बाली ट्रैफिक है यार उरे जद्दे रहा सिटी सारिया जी सारे पास ट्रैफिक का बुरा हाल है सिटी तो बाहर निकल के तां बड़ा उत्साह हों 11:30 हो गए तो निकले आप जद्दे तो बहर इधर रियाद वालू निकलना हले सौखा है जद्दे तो बहर जो अपने मक्के वालू जाना है उधर जंबो वालू उधर पूरा जद्दा क्रॉस करना पैंता इधर मैं अद्धे घंटे चले जद्दे तो बहर निकले आवली चीज़ का फायदा है क्योंकि जोड़ा वो मदीने वाला रोड है जंबो वाला रोड है उधर जद्दे के अंदर बिचू जाता उस ज्यादा ट्रैफिक होंगी है बाकी आप इधर रियाद वालू मुड़ जाते फिर इन्नी ज्यादा ट्रैफिक नहीं होंगी है
ਟਾਈਮ ਨਾਲੇ ਨਿਕਲਿਆ ਬਾਹਰ ਅਤੇ ਹੁਣ ਆਪਾਂ ਰੋਟੀ ਖਾਵਾਂਗੇ ਮੁਬਾਰਕ ਮੱਤਿਆਂ 'ਤੇ ਜਾ ਕੇ ਉੱਥੇ ਰੋਟੀ ਰੋਟੀ ਖਾ ਕੇ ਫਿਰ ਅੱਗੇ ਚੱਲਾਂਗੇ ਅੱਗੇ ਕਰਾਂਗੇ ਸਫ਼ਰ ਜਾਰੀ ਆਪਣਾ। ਅਤੇ ਇਸ ਟਾਈਮ ਟ੍ਰੈਫਿਕ ਵੀ ਨਹੀਂ ਹੁੰਦੀ ਯਾਰ, 10 ਵਜੇ 10:30 ਵਜੇ ਨਿਕਲੀਏ ਨਾ ਤਾਂ ਨਿਕਲਣ ਦੇ ਵਾਸਤੇ ਨਹੀਂ ਟ੍ਰੈਫਿਕ ਵੀ ਨਹੀਂ ਹੁੰਦੀ। ਜਿਹਨੂੰ 9 ਤੋਂ 12 ਵਾਲੀ 'ਚ ਨਿਕਲਦਾ ਨਾ ਉਹ ਫਿਰ 9 ਵਜੇ ਗੱਡੀਆਂ ਦੀ ਲਾਈਨ ਲੱਗੀ ਵੀ ਹੁੰਦੀ ਆ, 9 ਐਂਟਰੀ ਖੁੱਲਦੀ ਆ। ਅਤੇ ਆਪਾਂ ਨਿਕਲੇ 10:30 ਵਜੇ ਨਿਕਲੇ ਆ, 10:30 ਹੋਏ ਗਏ ਸੀ ਮੇਰੇ ਖਿਆਲ ਵਾਂ, ਅਤੇ ਘੰਟੇ ਕੁ ਦੇ ਵਿੱਚ ਘੰਟਾ ਲੱਗ ਗਿਆ। ਹਾਂ ਘੰਟੇ ਦੇ ਵਿੱਚ ਆਪਾਂ ਨੇ ਕਰ ਲਿਆ ਕ੍ਰੋਸ, ਜਿੱਦਾਂ ਹੁਣ ਚੱਲਦੇ ਆ ਰੋਟੀ ਰੋਟੀ ਖਾਂਦੇ ਅੱਗੇ ਜਾ ਕੇ, ਅਤੇ ਫਿਰ ਕਰਾਂਗੇ ਆਪਾਂ ਆਪਣਾ ਸਫ਼ਰ ਜਾਰੀ ਅੱਗੇ ਦਾ। ਅਤੇ ਉਰੇ 'ਤੇ ਹੋਣਾ ਯਾਰ ਆਬਾ ਹੋਣਾ ਮੇਰੇ ਖਿਆਲ ਮੈਂ ਉਰੇ 'ਤੇ 1000 ਕਿਲੋਮੀਟਰ ਤੱਕ ਗੱਡੀ ਚੱਲੇ ਜਾਣੀ ਮੇਰੇ ਖਿਆਲ ਮੈਂ ਜਿੱਦਾਂ 'ਤੇ ਲੈ ਕੇ, ਕਿਉਂਕਿ ਆਪਾਂ ਨੇ ਤੁਰਬੇ ਵੱਲ ਨੂੰ ਹੋ ਕੇ ਜਾਣਾ ਨਾ, ਰਸਤਾ ਤਾਂ ਦੂਆ ਵੀ ਜਾਂਦਾ ਆ ਕੁਨਫਦਾ, ਕੁਨਫਦਾ ਅਤੇ ਮਹਿਲ, ਅਤੇ ਉੱਧਰ ਨੂੰ ਚੜ੍ਹਾਈ ਵਾਲੀ ਪੈਂਦੀ ਹੈ ਅਤੇ ਉੱਧਰ ਨੂੰ ਜਾਣ ਦਾ ਫਾਇਦਾ ਕੋਈ ਹੈ ਨਹੀਂ, ਚੜ੍ਹਾਈ 'ਚ ਗੱਡੀ ਦਾ ਬੁਰਾ ਹਾਲ ਹੋ ਜਾਂਦਾ। ਚੜ੍ਹ ਤਾਂ ਜਾਂਦੀਆਂ ਗੱਡੀਆਂ ਪਰ ਫਾਇਦਾ ਨਹੀਂ ਹੈ, ਰਿਸਕ ਲੈਣਾ ਤਾਂ ਵਜ਼ਨ ਜ਼ਿਆਦਾ ਹੁੰਦਾ ਦੁੱਧ 'ਚ ਤਾਂ ਗੱਡੀ ਦਾ ਜ਼ੋਰ ਲੱਗ ਜਾਂਦਾ, ਇਹਦੇ ਕਰਕੇ ਫਿਰ ਮੈਂ ਕੱਲ੍ਹ ਨੂੰ ਕਿਹੜਾ ਗੱਡੀ ਖਾਲੀ ਹੋਣੀ ਹੈ ਤਾਂ ਬਾਹਰੋਂ ਬਾਹਰ ਚੱਲਦੇ ਆ। ਇੱਧਰ ਨੂੰ ਗੱਡੀ ਜ਼ਿਆਦਾ ਚੱਲ ਪੈਂਦੀ ਹੈ, ਤਕਰੀਬਨ 250 ਕਿਲੋਮੀਟਰ ਦਾ ਫਰਕ ਹੈ ਉੱਧਰ ਨਾਲੇ ਇੱਧਰ ਦਾ। ਇੱਧਰ ਨੂੰ ਵਧੀਆ ਵੈਸੇ, ਕੋਈ ਚੜ੍ਹਾਈ ਚੜ੍ਹੂਈ ਨਹੀਂ ਪੈਂਦੀ, ਪੱਧਰਾ ਰਸਤਾ ਹੈ। ਉੱਧਰ ਨੂੰ ਮਹਿਲ ਵਾਲਾ ਜਿਹੜੀ ਚੜ੍ਹਾਈ ਹੈ ਨਾ ਉਹ ਵਾਲੀ ਚੜ੍ਹਾਈ ਆ ਉਹ। ਅਤੇ ਲਓ ਜੀ ਉਰੇ ਖਾਣੀ ਆਪਾਂ ਨੇ ਰੋਟੀ ਹੁਣ, ਅਤੇ ਇਹਨਾਂ ਨੂੰ ਕਹਿੰਦੇ ਆ ਮੁਬਾਰਕ ਮੱਤਾ। ਅਤੇ ਉਰੇ ਹੋਟਲ ਹੋਟਲ ਬਹੁਤ ਆ ਅਤੇ ਬਾਕੀ ਪਾਰਕਿੰਗ ਪੁਰਕਿੰਗ ਵੀ ਹੈਗੀ ਆ। ਅਤੇ ਹੁਣ ਰੋਟੀ ਖਾ ਕੇ ਜਾਵਾਂਗੇ ਅੱਗੇ, ਫਿਰ ਆ ਜਾਣਾ ਸਿੰਗਲ ਰੋਡ, ਸਿੰਗਲ ਰੋਡ ਕ੍ਰੋਸ ਕਰਕੇ ਫਿਰ ਅੱਗੇ ਚੜ੍ਹਾਈ ਸ਼ੁਰੂ ਹੋ ਜਾਣੀ ਤੈਫ ਵਾਲੀ। ਤਾਂ ਹੁਣ ਟਾਈਮ ਵੀ ਬਹੁਤ ਹੋ ਗਿਆ, ਟਾਈਮ 12:30 ਹੋ ਗਿਆ, ਤਾਂ ਆਪਾਂ ਨੂੰ ਰੋਟੀ ਰੋਟੀ ਖਾ ਕੇ ਨਿਕਲਾਂਗੇ ਅਤੇ ਪਾਰਕਿੰਗ ਮਿਲ ਜਾਵੇ ਬਸ। ਪਾਰਕਿੰਗ ਦੇਖ ਕੇ ਨਾ ਗੱਡੀ ਲਾ ਕੇ ਆਪਾਂ ਨੇ ਉਹ ਦੂਜੀ ਸਾਈਡ ਪਹਿਲੀ ਸਾਈਡ ਰੋਂਗ ਸਾਈਡ ਰੋਟੀ ਖਾ ਕੇ ਆਉਣੀ ਹੈ, ਕਿਉਂਕਿ ਉੱਧਰ ਹੋਟਲ ਵਧੀਆ ਹੈ। ਹੋਟਲ ਦੇ ਪਿੱਛੇ ਵੀ ਹੈਗੇ ਉਹ, ਪਰ ਇੰਨੇ ਖਾਸ ਨਹੀਂ ਹੈਗੇ, ਜਿਹੜੇ ਉਹ ਪਰਲੀ ਸਾਈਡ ਹੋਟਲ ਹੈ ਨਾ ਉਹ ਵਧੀਆ। ਪਾਰਕਿੰਗ ਮਿਲ ਜਾਵੇ, ਹੁਣ ਪਾਰਕਿੰਗ ਦੇਖਣੀ ਪੈਣੀ। ਇਹ ਟਰੱਕ ਨਿਕਲੂਗਾ ਕਿ ਨਹੀਂ, ਇਸ ਟਾਈਮ ਸਾਰੇ ਰੋਟੀ ਖਾਂਦੇ ਆ ਨਾ ਯਾਰ, ਤਾਂ ਫਿਰ ਪਾਰਕਿੰਗ ਪੂਰਕਿੰਗ ਦਾ ਮਸਲਾ ਬਣ ਜਾਂਦਾ, ਆਪਾਂ ਨੂੰ ਟਰੱਕ ਆਪਣਾ ਉਹ ਅੱਗੇ ਖੜਾਉਣਾ ਪੈਣਾ। ਆਹ ਟੈਂਕਰ ਦੇ ਪਿੱਛੇ ਲਾ ਦਿੰਦੇ ਆ। ਅਤੇ ਹੋਟਲ ਹੈਗਾ ਇੱਧਰ, ਇੱਧਰ ਖਾ ਕੇ ਆਉਣੀ ਰੋਟੀ ਆਪਾਂ ਨੇ। ਇਹ ਵੀ ਯਾਰ ਰਸਤਾ, ਇਹ ਪਾਰਕਿੰਗ, ਪਾਰਕਿੰਗ ਦਾ ਬਾਹਲਾ ਮਸਲਾ ਬਣਦਾ। ਟੈਂਕਰ ਵਾਲਾ ਨਿਕਲੂੰਗਾ ਮੈਂ ਕਹਿੰਦਾ ਜਾ ਰਿਹਾ। ਨਿਕਲ ਜਾਵੇ ਤਾਂ ਵਧੀਆ ਆ, ਚੜ੍ਹ ਗਿਆ ਗੱਡੀ 'ਚ ਨਿਕਲੂੰਗਾ, ਮਿਲ ਗਈ ਆ ਪਾਰਕਿੰਗ। ਪਾਰਕਿੰਗ ਦਾ ਮਸਲਾ ਬਾਹਲਾ ਬਣਦਾ ਯਾਰ ਰੋਟੀ ਰੋਟੀ ਖਾਂਦੇ ਨਾ, ਕਿਉਂਕਿ 12 ਕੁ ਦਾ ਟਾਈਮ ਹੈ, ਸਾਰੇ ਖੜਾ ਖੜੂ ਕੇ ਰੋਟੀ ਰੋਟੀ ਖਾਂਦੇ ਹੀ ਹੈ। ਅਤੇ ਹੁਣ ਟੈਂਕਰ ਵਾਲਾ ਨਿਕਲ ਜਾਵੇ ਖਾ ਕੇ ਨਾ, ਗੱਡੀ ਖੜਾ ਕੇ ਫਿਰ ਚੱਲਦੇ ਉੱਧਰ ਰੋਟੀ ਖਾਣ। ਅਤੇ ਉਹ ਖੜਾ ਤਾ ਮਿੱਤਰੋ ਟਰੱਕ ਆਪਾਂ ਨੇ, ਅਤੇ ਚੱਲਦੇ ਆ ਸੜਕ ਕ੍ਰੋਸ ਕਰਕੇ ਰੋਟੀ ਖਾਣ। ਅਤੇ ਨਾਲੇ ਉਰੇ ਆਪਾਂ ਸੜਕ ਵੀ ਨਹੀਂ ਕ੍ਰੋਸ ਕਰ ਸਕਦੇ, ਜੇ ਪੁਲਿਸ ਵਾਲੇ ਨੇ ਦੇਖ ਲਿਆ ਨਾ ਤਾਂ ਸੜਕ ਕ੍ਰੋਸ ਕਰਨ ਦਾ ਵੀ ਫੈਨ ਹੈ, 100 ਰਿਆਲ 150 ਰਿਆਲ ਇੱਕਣਾ ਫੈਨ ਦੇਣ ਦਾ ਸੜਕ ਕ੍ਰੋਸ ਕਰਨ ਦਾ, ਜਿੱਥੇ ਜ਼ਿਆਦਾ ਟ੍ਰੈਫਿਕ ਹੁੰਦੀ ਹੈ। ਉਰੇ ਤਾਂ ਵੈਸੇ ਟ੍ਰੈਫਿਕ ਇੰਨਾ ਕੋਈ ਚੱਕਰ ਨਹੀਂ ਨਾ ਹੈਗਾ, ਜਿੱਥੇ ਜ਼ਿਆਦਾ ਟ੍ਰੈਫਿਕ ਹੈ ਨਾ ਉੱਥੇ ਆਪਾਂ ਸੜਕ ਨਹੀਂ ਕ੍ਰੋਸ ਕਰ ਸਕਦੇ, ਜੇ ਪੁਲਿਸ ਵਾਲਾ ਖੜਾ ਤਾਂ ਸੜਕ ਕ੍ਰੋਸ ਕਰਨ ਦਾ ਹੀ ਫੈਨ ਆ, ਉਰੇ ਫੈਨ ਹੀ ਫੈਨ ਹੈ ਸਾਰੇ ਪਾਸੇ। ਅਤੇ ਹੋਟਲ ਹੈਗਾ ਉਹ ਸਾਹਮਣੇ, ਉੱਥੇ ਖਾਵਾਂਗੇ ਰੋਟੀ। ਉਰੇ ਯਾਰ ਮਿੱਠੇ ਚੌਲ ਦੇ ਦਿੰਦਾ ਬਾਅਦ 'ਚ, ਉਹ ਰੋਟੀ ਰੋਟੀ ਖਾ ਕੇ ਨਾ ਮਿੱਠੇ ਚੌਲ ਵਧੀਆ ਲੱਗਦੇ ਆ। ਅਤੇ ਹੁਣ ਤਾਂ ਵਿਹਲੀ ਪਈ ਆ ਪਾਰਕਿੰਗ, ਰਾਤ ਨੂੰ ਉਰੇ ਇੱਕ ਗੱਡੀ ਖੜਾਉਣ ਦੀ ਜਗ੍ਹਾ ਨਹੀਂ ਹੁੰਦੀ, ਛੋਟੀ ਗੱਡੀ ਖੜਾਉਣ ਦੀ, ਇੰਨੇ ਟਰੱਕ ਹੁੰਦੇ ਨਾ, ਕਿਉਂਕਿ ਹਾਲੇ ਤਾਂ ਟਰੱਕ ਸਾਰੇ ਰਿਆਹ 'ਤੇ ਆ ਰਹੇ ਆ। ਅਤੇ ਨਾਲੇ ਇੱਧਰ ਵਰਕਸ਼ਾਪਾਂ ਵੀ ਹੈਗੀਆਂ, ਅਤੇ ਇਹ ਆ ਹੋਟਲ, ਖਾਂਦੇ ਆ ਰੋਟੀ ਫਿਰ ਆਪਾਂ। ਇੱਦਾਂ ਬਈ ਰੋਟੀ ਖਾਈਏ ਹੁਣ ਫਿਰ। ਅਤੇ ਰੋਟੀ ਖਾ ਲਈ ਆ ਮਿੱਤਰੋ, ਅਤੇ ਚਾਹ ਆਪਾਂ ਨੇ ਲੈ ਲਈ ਆ, ਚਾਹ ਹੁਣ ਜਾਂਦੇ ਜਾਂਦੇ ਪੀਵਾਂਗੇ। ਟਰੱਕ ਖੜਾ ਬਣਾਓ ਸਾਡੇ ਕ੍ਰੋਸ ਕਰਕੇ, ਅਤੇ ਟਰੱਕ ਖੜੇ ਸਾਰੇ ਜੱਦੇ ਨੂੰ ਜਾਣ ਵਾਲੇ, ਚੱਲਦੇ ਆ ਫਿਰ ਯਾਰ ਹੁਣ ਨਿਕਲਦੇ ਆ, ਚਾਹ ਪੀਂਦੇ ਪੀਂਦੇ ਫਿਰ ਰੋਡ ਕ੍ਰੋਸ ਕਰ ਲਈਏ। ਅਤੇ ਆ ਗਏ ਆਪਾਂ ਸਿੰਗਲ ਰੋਡ ਪਾ, ਜਿਹੜਾ ਆਪਾਂ ਨੋਨ ਮੁਸਲਿਮ ਵੱਲ ਨੂੰ ਆਪਾਂ ਬਾਹਰੋਂ ਬਾਹਰ ਜਾਈਏ ਤਾਂ ਆਪਾਂ ਨੂੰ ਰਸਤੇ 'ਚ ਸਿੰਗਲ ਰੋਡ ਪੈਂਦਾ ਏ। ਅਤੇ ਉਰੇ ਟਾਈਮ ਬੜਾ ਫੁੱਟਦਾ, ਹੁਣ ਤਾਂ ਚੱਲ ਵਧੀਆ ਇਹ ਕੰਮ ਚੱਲ ਰਿਹਾ, ਕਈ ਜਗ੍ਹਾ 'ਤੇ ਡਬਲ ਹੋ ਗਿਆ, ਨਹੀਂ ਪਹਿਲਾਂ ਪਹਿਲਾਂ ਤਾਂ ਸਿੰਗਲ ਰੋਡ ਆਪਾਂ ਲੈਨ ਵਾਲੀ ਲੱਗਦੀ, ਕਿਉਂਕਿ ਹੁਣ ਟਰੱਕਾਂ ਦਾ ਟਾਈਮ ਨਹੀਂ ਨਾ ਹੈਗਾ,
ਆਉਣੇ ਜਾਣੇ ਦਾ ਟਰੱਕ ਲੰਘ ਗਏ ਜਿਹਨੇ ਲੰਘਣੇ ਸੀ ਲੋਡ ਹੋਏ ਹੋਏ ਸੀ ਜਿੱਦੇ ਜਿੱਦੇ ਜਿਹੜੇ ਟਾਵੇਂ ਟਾਵੇਂ ਹੀ ਹੁਣ ਆਪਾਂ ਨੂੰ ਇਹਨਾਂ ਨੇ ਮਿਲਣੇ ਉੱਧਰ 'ਤੇ ਆਉਂਦੇ ਹੋਏ ਸ਼ਾਮ ਨੂੰ ਬੜੀ ਤਕੜੀ ਲਾਈਨ ਲੱਗਦੀ ਆ ਆਪਣੇ ਰੋਡ 'ਤੇ ਕਿਉਂਕਿ ਤੁਹਾਡੇ ਮੂਹਰੇ ਜਿਹਾ ਇੱਕ ਵੀ ਟਰੱਕ ਜਾ ਰਿਹਾ ਹੌਲੀ ਹੌਲੀ ਬਸ ਉਹਦੇ ਪਿੱਛੇ ਚੱਲਣਾ ਪੈਂਦਾ ਓਵਰਟੈਕ ਨਹੀਂ ਵੱਜਦਾ ਆਪਣੇ ਰੋਡ 'ਤੇ ਓਵਰਟੈਕ ਤਾਂ ਨਹੀਂ ਵੱਜਦਾ ਕਿਉਂਕਿ ਅੱਗੇ ਦੇ ਟਰੱਕ ਬਹੁਤ ਆਉਂਦੇ ਆ ਅਤੇ ਹੁਣ ਇਹਦਾ ਕੰਮ ਚੱਲ ਰਿਹਾ ਹੈ ਡਬਲ ਹੋ ਰਿਹਾ ਅੱਧਾ ਕੁ ਤਾਂ ਹੋ ਗਿਆ ਡਬਲ ਅੱਧਾ ਕੁ ਰਹਿ ਗਿਆ ਮੈਂ ਵੀ ਬਹੁਤ ਜ਼ਿਆਦਾ ਘੱਟ ਆਉਂਦਾ ਇੱਧਰ ਨੂੰ ਮੈਂ ਵੀ ਮੱਕੇ 'ਚ ਨੂੰ ਆ ਜਾਂਦਾ ਮੈਂ ਇਹਦੇ ਕਰਕੇ ਯਾਰ ਇੱਧਰ ਨੂੰ ਟਾਈਮ ਬੜਾ ਲੱਗਦਾ ਕਿਉਂਕਿ ਅੱਜ ਤਾਂ ਫਿਰ ਪੂਰੇ ਪੂਰੇ ਟਾਈਮ 'ਤੇ ਨਿਕਲੇ ਆ ਨੋ ਐਂਟਰੀ ਲੱਗ ਜਾਣੀ ਸੀ ਮੱਕੇ 'ਚ ਨੋ ਐਂਟਰੀ ਲੱਗ ਗਈ ਤਾਂ ਬਾਰੋ ਬਾਰ ਆਉਣਾ ਪਿਆ ਅਤੇ ਹੁਣ ਆ ਜਮਾਂ ਹੀ ਸੁੰਨਸਾਨ ਰੋਡ ਹੈ ਬਹੁਤ ਘੱਟ ਟਰੱਕ ਹੈ ਇਸ ਟਾਈਮ 1:30 ਦੇ ਟਾਈਮ 'ਤੇ ਅਤੇ ਰਾਤ ਨੂੰ ਸ਼ਾਮ ਨੂੰ 5-6 ਲਾਈਨ ਲੱਗੀ ਜਾਂਦੀ ਆ ਵਾਲੇ ਰੋਡ 'ਤੇ ਅਤੇ ਹਾਂਜੀ ਟਾਈਮ 4:00 ਅਤੇ ਮੈਂ ਉਰੇ ਸੋ ਗਿਆ ਸੀ ਯਾਰ ਆਹ ਸੈਲ ਕਬੀਰ ਸੈਲ ਜਗੀਰ ਤੈਬ ਤੋਂ ਪਹਿਲਾਂ ਉਹ 2:00 ਪੁੱਜ ਗਿਆ ਸੀ ਉਰੇ ਲਾਈਨ ਬਹੁਤ ਲੰਬੀ ਲੱਗੀ ਜਾ ਰਹੀ ਸੀ ਯਾਰ ਗੱਡੀਆਂ ਦੀ ਤਾਂ ਮੈਂ ਸੋਚਿਆ ਵੀ ਹੁਣ ਫਾਇਦਾ ਨਹੀਂ ਯਾਰ ਸੋ ਜਾਈਏ ਤਾਂ 2-3 ਘੰਟੇ ਸੋ ਲਿਆ ਨਾ 4:00 ਹੁਣ ਚਾਹ ਲਈ ਗਿਆ ਉੱਠ ਕੇ ਅਤੇ ਹੁਣ ਨਿਕਲਣ ਲੱਗਿਆ ਜਾ ਕੇ ਫਿਰ ਕਿਉਂਕਿ ਲਾਈਨ ਬਹੁਤ ਲੰਬੀ ਲੱਗੀ ਜਾ ਰਹੀ ਸੀ ਬਹੁਤ ਲੰਬੀ ਲਾਈਨ ਲੱਗੀ ਜਾ ਰਹੀ ਸੀ ਮੈਂ ਸੋਚਿਆ ਮੈਂ ਯਾਰ ਸੋ ਜਾਈਏ ਕੋਈ ਚੱਕਰ ਨਹੀਂ ਆਪਣੀ ਕਿਹੜਾ ਗੱਡੀ ਖਾਲੀ ਹੋਣੀ ਹੈ ਤਾਂ ਫਿਰ ਸੋ ਗਿਆ ਸੀ ਬਸ ਸੌਂਦੀ ਸਾਰੇ ਨੀਂਦ ਆ ਗਈ ਸੀ ਪਰਦੇ ਪੁਰਦੇ ਲਾ ਕੇ ਅਤੇ ਮੈਂ ਅਲਾਰਮ ਲਾ ਲਿਆ ਸੀ 4:00 ਦਾ ਅਤੇ ਹੁਣ ਅਲਾਰਮ ਲੱਗਿਆ ਸੀ ਅਤੇ ਫਿਰ ਚਾਹ ਚੂਹ ਲਿਆਇਆ ਚੱਕ ਕੇ ਅਤੇ ਫਿਰ ਹੁਣ ਨਿਕਲ ਗਿਆ ਚੱਲਦੇ ਆ ਹੁਣ ਬੈ ਟ੍ਰੈਫਿਕ ਵੀ ਘੱਟ ਗਈ ਜਾਂਦਾ ਨਾ ਲਾਈਨ ਵਾਲੀ ਲੰਬੀ ਲੱਗੀ ਜਾ ਰਹੀ ਸੀ ਉਰੇ ਸੜਕ 'ਤੇ ਜਾਮ ਲੱਗਿਆ ਹੋਇਆ ਸੀ ਅਤੇ ਹੁਣ ਜਮ੍ਹਾਂ ਹੀ ਟ੍ਰੈਫਿਕ ਘੱਟ ਗਈ ਆ ਅਤੇ ਹੁਣ ਚੱਲਦੇ ਆ ਅਤੇ ਨੀਂਦ ਹੀ ਪੂਰੀ ਹੋ ਲਈ ਆ 2 ਵਧੀਆ ਨੀਂਦ ਆ ਲਈ ਆ ਗੱਡੀ ਵਾਲਾ ਕਦੇ ਖੜ ਗਿਆ ਉਰੇ ਪਤਾ ਨਹੀਂ ਪੈਟਰੋਲ ਪੰਪ 'ਤੇ ਜਾਣਾ ਉਹਨਾਂ ਨੇ ਆਹ ਦੇਖੋ ਮਿੱਤਰੋ ਜਿਹੜੀਆਂ LPਆਂ ਜਿਹੀਆਂ ਹੁੰਦੀਆਂ ਨਾ ਚੜ੍ਹਾਈ ਬਹੁਤ ਔਖੀਆਂ ਚੜ੍ਹਦੀਆਂ 10-20 ਦੀ ਸਪੀਡ 'ਤੇ ਜਾ ਰਿਹਾ ਆ ਗੱਡੀਆਂ ਓਵਰਟੈਕ ਮਾਰ ਕੇ ਗਈਆਂ ਇਹਨੂੰ ਪਰ ਬੰਦਾ ਵਧੀਆ ਏ ਵੀ ਦੇਖਿਆ ਨੇ ਮੇਰੀ ਗੱਡੀ ਹੌਲੀ ਚੜ੍ਹ ਰਹੀ ਹੈ ਤਾਂ ਗੱਡੀ ਇਹਨੇ ਸਾਈਡ 'ਤੇ ਕਰ ਲਈ ਹੈ ਨਹੀਂ ਕਈ ਬਤੰਦਰ ਆਈ ਟਰੈਕ 'ਚ ਰੱਖਦੇ ਆ ਕਿਉਂਕਿ ਜਦ ਆਪਾਂ ਗੱਡੀ ਸਾਈਡ ਨੂੰ ਕਰ ਲੈਂਦੇ ਨਾ ਤਾਂ ਫਿਰ ਮਾੜਾ ਮੋਟਾ ਓਵਰਟੈਕ ਵੱਜ ਜਾਂਦਾ ਪਿੱਛੇ ਪੁਲਿਸ ਵਾਲਾ ਹੁੰਦਾ ਉਹ ਵੀ ਤਾਂ ਇੰਨਾ ਜ਼ਿਆਦਾ ਤੰਗ ਨਹੀਂ ਕਰਦਾ ਹੈਗਾ ਜੋ ਗੱਡੀ ਪੂਰੇ ਟਰੈਕ 'ਚ ਜਾ ਰਹੀ ਚਾਹੇ 10 ਦੀ ਸਪੀਡ 'ਤੇ ਜਾ ਰਹੀ ਚਾਹੇ 20 ਦੀ ਸਪੀਡ 'ਤੇ ਜਾ ਰਹੀ ਫਿਰ ਓਵਰਟੈਕ ਮਾਰੇ ਤਾਂ ਫਿਰ ਪਿੱਛੇ ਪੁਲਿਸ ਵਾਲਾ ਚੱਕ ਲੈਂਦਾ ਬੰਦੇ ਸਮਝਦਾਰ ਹੁੰਦੇ ਆ ਜਿਹਦੀ ਗੱਡੀਆਂ ਪੁਰਾਣੀਆਂ ਹੁੰਦੀਆਂ ਹੌਲੀ ਚੜ੍ਹਦੀਆਂ ਉਹ ਗੱਡੀਆਂ ਪਲੀ ਪੱਟੀ 'ਤੇ ਸਾਈਡ ਕਰ ਲੈਂਦੇ ਆ ਤਾਂ ਪਿਛਲਾ ਬੰਦਾ ਆਰਾਮ ਨਾਲ ਗੱਡੀ ਕੱਢ ਲੈਂਦਾ ਜੇ ਕਹਿਣਾ ਬਾਈ ਨੇ ਕਰੀ ਵਧੀਆ ਏ ਕਈ ਢੀਠ ਹੁੰਦੇ ਆ ਚਾਹੇ 10 ਦੀ ਸਪੀਡ 'ਤੇ ਹੋਵੇ ਚਾਹੇ 20 ਦੀ ਸਪੀਡ 'ਤੇ ਹੋਵੇ ਉਹਨਾਂ ਨੇ ਆਪਣੇ ਟਰੈਕ 'ਚ ਰੱਖਣੀ ਆ ਉਹਨੂੰ ਪਿੱਛੇ ਵੱਲ ਨਾਲ ਕੋਈ ਮਤਲਬ ਨਹੀਂ ਹੈਗਾ ਆਹ ਸਿਸਟਮ ਹੈ ਬੰਦਾ ਵਧੀਆ ਸੀ ਉਹਨੇ ਗੱਡੀ ਆਪਣੀ ਹੌਲੀ ਚੜ੍ਹ ਰਹੀ ਸੀ ਪਤਾ ਉਹਨੂੰ ਮੇਰੀ ਗੱਡੀ ਹੌਲੀ ਚੜ੍ਹ ਰਹੀ ਹੈ ਤਾਂ ਗੱਡੀ ਉਹਨੇ ਪੂਰੀ ਸਾਈਡ ਦੱਬੀ ਹੋਈ ਸੀ ਜਿਹੜੇ ਪਿੱਛੇ ਗੱਡੀਆਂ ਆਉਂਦੀਆਂ ਸੀ ਉਹ ਲੰਘੀ ਜਾਂਦੀਆਂ ਸੀ ਚੜ੍ਹਾਈ ਹੈ ਨਾ ਆਹ ਤੈਬ ਤੱਕ ਚੜ੍ਹਾਈ ਹੋਵੇ ਬਸ ਆਹ ਉਹ ਕਰਕੇ ਗੱਡੀਆਂ ਫਿਰ ਹੌਲੀ ਹੋ ਚੜ੍ਹਦੀਆਂ ਆਹ ਦੇਖੋ ਮਿੱਤਰੋ ਪ੍ਰਾਈਵੇਟ ਗੱਡੀ 'ਚ ਪੁਲਿਸ ਵਾਲਾ ਜਾ ਰਿਹਾ ਸੀ ਸਾਡੇ ਬਈ ਵਾਲੇ ਜਾ ਰਹੇ ਸੀ ਓਵਰਟੈਕ 'ਚ ਤਾਂ ਇਹਨਾਂ ਨੇ 1,00,000 ਗੱਡੀਆਂ ਇੱਧਰ ਮਾਰ ਲਈਆਂ ਉਹ ਸਾਹਮਣੇ ਜਾ ਰਿਹਾ ਪ੍ਰਾਈਵੇਟ ਵਾਲੇ ਗੱਡੀ 'ਚ ਉਹ ਮੇਰੇ ਖਿਆਲ ਮੈਂ ਉਹਨੂੰ ਘੇਰੂੰਗਾ ਤਾਂ ਤੁਹਾਨੂੰ ਦਿਖਾਉਂਗੇ ਵੀ ਕਿਹੜੀ ਗੱਡੀ 'ਚ ਪੁਲਿਸ ਵਾਲਾ ਪ੍ਰਾਈਵੇਟ ਗੱਡੀ ਸੀ ਇਹਨਾਂ ਨੇ ਗੱਡੀਆਂ ਦੇਖ ਕੇ ਡਬਈ ਵਾਲਿਆਂ ਨੇ 1,00,000 ਤਾਂ ਬਾੜ ਲਈ ਅੰਦਰ ਨੂੰ ਐਂ ਨਹੀਂ ਦੇਖਿਆ ਨੇ ਪਿੱਛੇ ਗੱਡੀ ਆ ਰਹੀ ਕਿ ਨਹੀਂ ਆ ਰਹੀ ਬਸ ਆਪਣਾ ਟਰੈਕ 'ਚ ਕਰ ਲਈ ਗੱਡੀ ਉਹ ਸਾਹਮਣੇ ਇੱਕ ਗੱਡੀ ਰੋਕ ਲਈ ਪ੍ਰਾਈਵੇਟ ਵਾਲੇ ਨੇ ਤੁਹਾਨੂੰ ਦਿਖਾਉਂਦਾ ਮੈਂ ਗੱਡੀ ਉਹ ਦੇਖਣੇ ਨਾਲ ਕਿਹੜੇ ਪਾਸੇ ਦੀ ਲੱਗਦੀ ਪੁਲਿਸ ਵਾਲੇ ਦੀ ਗੱਡੀ ਹੈ ਇੱਕ ਹੋਰ ਆ ਰਿਹਾ ਡਬਈ ਵਾਲਾ ਓਵਰਟੈਕ 'ਚ ਇਹ ਵੀ ਹੁਣ ਦੇਖ ਕੇ ਅੰਦਰ ਵੜੂ ਗੱਡੀ ਲੰਘ ਗਿਆ ਸਿੱਧਾ ਇਹਨੇ ਦੇਖਿਆ ਨਹੀਂ ਹੈਗਾ ਹਲੇ ਸਿਰੇ ਜਾ ਕੇ ਕਰੂੰਗਾ ਟਰੈਕ 'ਚ ਜ਼ਿਆਦਾ ਫਿਰ ਇਹਨੂੰ ਵੀ ਚੱਕੂੰਗਾ ਉਹ ਵੜ ਲਈ ਟਰੈਕ 'ਚ ਇਹਨੇ ਅਸੀਂ ਗੱਡੀ ਟਰੈਕ 'ਚ ਵੜ ਦੇਣੀ ਇਹਨੇ ਅੱਗੇ ਪਿੱਛੇ ਦੇਖਣੀ ਨਹੀਂ ਗੱਡੀ ਉਹ ਵੜ ਲਈ ਟਰੈਕ 'ਚ ਸਾਹਮਣੇ ਪੁਲਿਸ ਵਾਲਾ ਖੜਾ ਇਹਦੇ ਡਬਈ ਵਾਲਿਆਂ ਦਾ ਇੰਨਾ ਚੱਕਰ ਨਹੀਂ ਇਹਨੂੰ ਹੈਰਾਨ ਕਰਦਾ ਬਸ ਪਾਸਪੋਰਟ ਬੋਰਡ ਲੈ ਕੇ ਰੱਖ ਲੈਂਦਾ ਕਹਿੰਦੇ ਇਹ ਛੱਡਦਾ ਬਹੁਤ ਲੇਟ ਹੈ ਆਹ ਦੇਖੋ ਗੱਡੀ ਪੁਲਿਸ ਵਾਲੇ ਦੀ ਕਿਹੜੇ ਪਾਸੇ ਦੇ ਲੱਗਦੇ ਪੁਲਿਸ ਵਾਲਾ ਲਾਈਟਾਂ ਲੱਗੀਆਂ ਵਾ ਪ੍ਰਾਈਵੇਟ ਗੱਡੀ 'ਚ ਪਿੱਛੇ ਤਾਂ ਪਤਾ ਨਹੀਂ ਲੱਗਦਾ ਪੁਲਿਸ ਵਾਲਾ ਕਿਹੜਾ ਆ ਇਹ ਵੀ ਚਲਾਕੀ ਨਾਲ ਫੜਦੇ ਆ ਬੰਦੇ ਨੂੰ ਜੇ ਦੂਈ ਪੁਲਿਸ ਵਾਲੇ ਦੀ ਗੱਡੀ ਹੋਵੇ ਨੋਰਮਲ ਜਿਹੜੀ ਹੁੰਦੀ ਹੈ ਉਹਨੂੰ ਦੇਖ ਕੇ ਤਾਂ ਬੰਦਾ ਪਿੱਛੇ ਦੇ ਧਿਆਨ ਨਾਲ ਓਵਰਟੈਕ ਮਾਰਦਾ ਹੁਣ ਇਹੋ ਜਿਹੀ ਗੱਡੀ 'ਚ ਕੀ ਪਤਾ ਵੀ ਪੁਲਿਸ ਵਾਲਾ ਕਿਹੜਾ ਆ ਤਾਂ ਫਿਰ ਚੱਕ ਲਿਆ ਵੀ
ਆਹ ਸਿਸਟਮ ਹੈ, ਆਰਾਮ ਨਾਲ ਚੱਲੋ ਬਾਬਿਓ, ਕੋਈ ਨਹੀਂ ਘੰਟਾ ਲੇਟ ਪੁੱਜ ਜਾਵਾਂਗੇ, ਪਰ 1000 ਰਿਆਲ ਦੇ ਮੁਖਾਲਫੇ ਦੇ ਤੋਂ ਬਚਾਂਗੇ, ਕਿਉਂਕਿ ਓਵਰਟੈਕ ਦਾ ਮੁਖਾਲਫਾ ਉਰੇ 1000 ਦਾ ਦਿੰਦਾ ਆ, ਇਹਦੇ ਕਰਕੇ ਬਸ ਆਰਾਮ ਨਾਲ ਹੀ ਚੱਲੋ। ਹਾਂ ਨਹੀਂ ਮਿੱਤਰੋ, ਸਮਝ ਲੱਗਦਾ ਇਹਨੂੰ, ਰੀਵਰ ਨੂੰ ਅੱਗ ਲੱਗੀ ਕਿਤੇ ਪਾ ਕੇ ਲੈ ਕੇ ਆਇਆ ਆਹ ਖੜਾ, ਉਹ ਨਹੀਂ ਸਮਝ ਲੱਗਦਾ, ਅੱਗ ਲੱਗੀ ਹੋਈ ਆ ਮੂਹਰੇ 'ਤੇ ਮੈਂ ਕਹਿੰਦਾ, ਕਿਉਂਕਿ ਮੂਹਰੇ ਇਹਦੇ ਰੀਫਰ ਦੇ ਇੰਜਣ 'ਚ ਲੱਗਿਆ ਵਾ ਹੁੰਦਾ ਨਾ ਥਰਮੋਕਿੰਗ ਠੰਡਾ ਕਰਨ ਵਾਲਾ, ਉਹਨੂੰ ਅੱਗ ਲੱਗ ਜਾਂਦੀ ਹੈ ਕਈ ਵਾਰ, ਬੈਲਟ ਬੁਲਟ ਟੁੱਟ ਜਾਵੇ ਉਹਦੇ ਚੱਕਰ 'ਚ, ਅੱਗ ਉੱਗ ਲੱਗ ਗਈ ਹੋਣੀ ਮੇਰੇ ਖਿਆਲ ਮੈਂ ਮੈਂ ਤਾਂ ਆਹੀ ਖੜਾ ਸੋਚਦਾ ਸੀ ਮੈਂ ਇਹਨੂੰ ਅੱਗ ਕਿਵੇਂ ਲੱਗ ਗਈ ਹੈ, ਕਿਉਂਕਿ ਐਕਸੀਡੈਂਟ ਤਾਂ ਹੋਇਆ ਲੱਗਦਾ ਨਹੀਂ ਸੀ ਪਿੱਛੇ ਦੇ ਦਰਵਾਜ਼ਾ ਕਿਤੇ ਪਾਸੇ 'ਤੇ, ਤਾਂ ਮੈਂ ਸੋਚਿਆ ਮੈਂ ਜਿਹੜਾ ਮੂਹਰੇ ਥਰਮੋਕਿੰਗ ਇੰਜਣ ਹੁੰਦਾ ਉਹਨੂੰ ਕਈ ਵਾਰ ਅੱਗ ਲੱਗ ਜਾਂਦੀ ਨਾ, ਕਿਉਂਕਿ ਇਹ ਸਟਾਰਟ ਹੀ ਰਹਿੰਦਾ ਜਦੋਂ ਲੋਡਿੰਗ ਉਹ ਹੁੰਦੀ ਹੈ, ਲੋੜ ਦੌੜ ਹੁੰਦੀ ਹੈ ਮੁਰਗੀ ਮਰ ਗਈ, ਤਾਂ ਕਈ ਵਾਰ ਅੱਗ ਉੱਗ ਲੱਗ ਜਾਂਦੀ ਹੈ ਇਹਨੂੰ, ਕਿਉਂਕਿ ਮੈਂ ਪਹਿਲਾਂ ਚਲਾਇਆ ਨਾ 2 ਸਾਲ ਦਾ ਰੀਫਰ ਜਿਹਾ। ਅਤੇ ਬਾਕੀ ਇਹ ਹੈਗਾ ਤੈਅ ਵਾਲਾ ਇਸ਼ਾਰਾ, ਇਸ਼ਾਰੇ ਦੇ ਬਾਬੇ ਟਲੈਨ ਵਾਲੀ ਲੰਬੀ ਲੱਗਦੀ ਹੈ, ਅਤੇ 1/2 ਘੰਟਾ ਤਾਂ ਹੋ ਗਿਆ ਮੈਨੂੰ ਹੌਲੀ ਹੌਲੀ ਜਾਂਦੇ ਨੂੰ, ਅਤੇ ਟਾਈਮ ਕਿੰਨਾ ਹੋ ਗਿਆ, ਕਿੱਧਰ ਗਿਆ ਟਾਈਮ, ਟਾਈਮ ਹੋ ਗਿਆ 5:20 ਹੋ ਗਿਆ, ਅਤੇ ਆਰਾਮ ਨਾਲ ਆਏ ਯਾਰ, ਓਵਰਟੈਕ ਮਾਰਨਾ ਮਾਰੇ ਨਹੀਂ ਬਹੁਤੇ ਓਵਰਟੈਕ, ਕਿਉਂਕਿ ਪੁਲਿਸ ਵਾਲੇ ਵਾਲੇ ਘੁੰਮਦੇ ਸੀ ਯਾਰ, ਪ੍ਰਾਈਵੇਟ ਗੱਡੀਆਂ 'ਚ ਵਾਲੇ ਘੁੰਮਦੇ ਸੀ, ਤਾਂ ਮੈਂ ਸੋਚਿਆ ਮੈਂ ਕੀ ਫਾਇਦਾ ਆਪਾਂ ਨੂੰ ਕਿਹੜਾ ਜ਼ਿਆਦਾ ਕਾਹਲੀ ਹੈ, ਬਸ ਦੇਖਦੇ ਆ ਕਿੱਥੇ ਸੋਣਾ, ਟਾਈਮ ਨਾਲੇ ਸੋ ਜਾਣਾ ਅੱਜ, ਅਤੇ ਸਵੇਰ ਨੂੰ ਉੱਠ ਕੇ ਸਫ਼ਰ ਕਰਾਂਗੇ ਆਪਣਾ ਦਿਨ ਦਿਨ, ਰਾਤ ਨੂੰ ਨਹੀਂ ਗੱਡੀ ਚਲਾਉਣੀ, ਕਿਉਂਕਿ ਗੱਡੀ ਤਾਂ ਪਰਸੋਂ ਨੂੰ ਖਾਲੀ ਹੋਣੀ ਆਪਣੀ ਸ਼ਨੀਵਾਰ ਵਾਲੇ ਦਿਨ, ਅਤੇ ਬਸ ਲੱਗੇ ਆ ਇਸ਼ਾਰੇ 'ਚ ਲੈਣ 'ਚ 1/2 ਘੰਟਾ ਹੋ ਗਿਆ ਲੱਗਿਆ ਲੱਗੇ ਨੂੰ, ਥੋੜ੍ਹੀਆਂ ਗੱਡੀਆਂ ਤੁਰਦੀਆਂ ਅਤੇ ਫਿਰ ਰੈੱਡ ਹੋ ਜਾਂਦਾ ਇਸ਼ਾਰਾ ਮੇਰੇ ਖਿਆਲ ਮਾ, ਅਤੇ ਹੈਗਾ ਤੈਬ, ਤੈਬ ਦਾ ਮੌਸਮ ਵਧੀਆ ਆ, ਬਾਕੀ ਜਿਹੜੇ ਏਰੀਏ 'ਚ ਆਪਾਂ ਨੇ ਜਾਣਾ ਆਭਾ ਖਮੀਸ ਉੱਧਰ ਹੋ ਗਈ, ਇਹਦੇ ਨਾਲ ਵਧੀਆ ਉਹ ਮੌਸਮ, ਠੰਡ ਹੈ ਪੂਰੀ। ਮਜਰੋ ਇੱਕ ਇਸ਼ਾਰਾ ਕਰੋਸ ਕਰਕੇ ਆਏ, ਦੂਏ ਇਸ਼ਾਰੇ 'ਤੇ ਵੀ ਧੱਕ ਪੂਰੀ ਪੈ ਰਹੀ ਹੈ, ਬਾਹਲੀ ਲੰਬੀ ਲਾਈਨ ਲੱਗੀ ਆ ਉਰੇ ਯਾਰ, ਦੇਖੋ ਗੱਡੀ ਲੰਬੀ ਲਾਈਨ ਲੱਗੀ ਆ ਇਸ਼ਾਰੇ 'ਤੇ, ਬਹੁਤ ਬੁਰਾ ਹਾਲ ਹੈ ਯਾਰ, ਟ੍ਰੈਫਿਕ ਨਾਲ ਟ੍ਰੈਫਿਕ ਉਹ ਬਾਹਲੀ ਆ, 1.5 ਘੰਟੇ ਬਾਅਦ ਮੇਰੀ ਦੂਏ ਇਸ਼ਾਰੇ 'ਤੇ ਵਾਰੀ ਆਈ ਹੈ, ਉਹ ਵੀ ਛੋਟੇ ਨੇ ਮੈਨੂਅਲ ਕਰਤਾ ਸੀ ਇਸ਼ਾਰਾ ਆ ਕੇ, ਉਹ ਲਾਈਨ ਬਹੁਤ ਲੰਬੀ ਲੱਗ ਗਈ ਸੀ ਨਾ, ਤਾਂ ਉੱਥੇ ਆ ਕੇ ਉਹਨੇ ਸਾਡੇ ਵਾਲੀ ਬੱਤੀ ਗ੍ਰੀਨ ਕਰ ਦਿੱਤੀ, ਤਕਰੀਬਨ ਗੱਡੀਆਂ ਲੰਘ ਗਈਆਂ ਸਾਰੀਆਂ, ਅਤੇ ਹੁਣ ਅੱਗੇ ਇਸ਼ਾਰਾ ਆ ਗਿਆ ਵਾਲਾ, ਉਰੇ ਪੂਰਾ ਧੱਕਾ ਪੈ ਰਿਹਾ, ਉਹ ਸਿਰੇ ਤੱਕ ਹੈ ਤਕਰੀਬਨ 1/2 ਕਿਲੋਮੀਟਰ ਹੋਣਾ ਉਹਦੇ 'ਤੇ ਜਿੱਥੇ ਇਸ਼ਾਰਾ ਹੈ, ਅਤੇ ਲਾਈਨਾਂ ਲੱਗ ਵੀ ਗਈਆਂ, ਲੰਘ ਜਾ ਤੂੰ ਵੀ ਅੱਗੇ ਨੂੰ ਕਰ ਲੈ, ਦੱਸ ਗੱਡੀ ਨਾ ਵਾੜ ਦਿਓ, ਕਹਿੰਦਾ ਕਿਤੇ ਮੇਰੇ ਟਰੈਕ 'ਚ ਨਾ ਉਪਰਾ ਵਾ, ਮੈਂ ਤਾਂ ਇੱਧਰ ਨੂੰ ਲੰਘ ਜਾਣਾ ਸਿੱਧਾ, ਕੱਢ ਲੈਣੀ ਹੈ, ਇੱਧਰ ਨਹੀਂ ਵਾੜਨੀ ਹੁਣ, ਪੰਗਾ ਲੈਣਾ ਨਹੀਂ ਹੈਗਾ। ਕਾਰ ਵਾਲੇ ਬਾਹਲੇ ਹੁੰਦੇ ਲੈ, ਦੇਖੋ ਕਿਵੇਂ ਕਾਰ 'ਤੇ ਕਾਰ ਚੜ੍ਹੀ ਹੈ, ਮੈਂ ਨਹੀਂ ਰੋਕਦਾ, ਮੈਂ ਤਾਂ ਕੱਢੂੰਗਾ, ਆ ਜਾ ਲੈ ਇੱਧਰ ਦੇਖ, ਜਮਾਂ ਹੀ ਨਹੀਂ ਡਰਦੇ ਹੈਗੇ ਕਾਰਾਂ ਵਾਲੇ ਯਾਰ, ਕਸੋਈ ਹੋ ਜਾਂਦੇ ਵਿੱਚ ਗੱਡੀ ਨੂੰ ਦੇਖ ਕੇ, ਹੋਰ ਕੀ ਬਾਹਲਾ ਲਓ ਪੀਂਦੇ ਯਾਰ ਕਾਰਾਂ ਵਾਲੇ, ਧਿਆਨ ਵਾਲੇ ਚੱਲਣਾ ਪੈਂਦਾ, ਇਸ਼ਾਰਾ ਖੁੱਲ੍ਹਾ ਹੈ ਹੁਣ, ਮੇਰੀ ਵਾਰੀ ਆਊਂਗੀ ਪਤਾ ਨਹੀਂ ਨਹੀਂ ਆਊਂਗੀ, ਦੇਖਦੇ ਹੈ, ਆ ਜਾਵੇ ਤਾਂ ਵਧੀਆ ਵਾਰੀ, ਨਹੀਂ ਅਗਲੀ ਵਾਰ ਤਾਂ ਆ ਜਾਣੀ, 2 ਵਾਰ 'ਚ ਮੇਰੇ ਖਿਆਲ ਮਾ, ਉਹ ਆ ਗਿਆ ਸਾਹਮਣੇ, ਇਹੀ ਕਰਕੇ ਮੈਂ ਆਵਲੀ ਲਾਈਨ 'ਚ ਲਾ ਲਈ ਸੀ। ਚੱਲ ਬਾਈ ਚੱਲ, ਇੱਕ ਚੜ੍ਹਾਈ ਜਿਹੀ ਪੈਂਦੀ ਆ ਉਰੇ ਇਸ਼ਾਰੇ 'ਤੇ, ਤੈਬ ਦਾ ਮੌਸਮ ਬਹੁਤ ਵਧੀਆ ਹੁੰਦਾ ਬਾਬਿਓ, 1 ਨੰਬਰ ਮੌਸਮ ਹੁੰਦਾ ਤੈਬ ਦਾ, ਤੋਰ ਲੈ ਨੂੰ, ਮੂਹਰੇ ਵੀ ਕਾਰਾਂ ਹੋਣੀਆਂ ਇਹਦੇ ਮੇਰੇ ਖਿਆਲ ਮਾ, ਉਰੇ ਵੀ ਪੁਲਿਸ ਵਾਲਾ ਪੱਕਾ ਖੜ੍ਹਾ ਹੁੰਦਾ, ਉਹ ਵੀ ਮੈਨੂਅਲ ਕਰ ਦਿੰਦਾ, ਜਾਂ ਜ਼ਿਆਦਾ ਟ੍ਰੈਫਿਕ ਹੋਵੇ ਨਾ ਤਾਂ ਕੱਢ ਦਿੰਦਾ ਗੱਡੀਆਂ, ਪੱਕਾ ਹੀ ਖੜ੍ਹਾ ਹੁੰਦਾ ਆਹ ਇਸ਼ਾਰੇ 'ਤੇ, ਤਾਂ ਗੱਡੀ ਵਾਲਾ ਮੇਰੇ ਖਿਆਲ ਮੈਂ ਕੱਢੇ ਦੇਣੀਆਂ ਉਹਨੇ ਸਾਰੀਆਂ, ਕਿਉਂਕਿ ਲਾਈਨ ਬਹੁਤ ਲੰਬੀ ਲੱਗ ਗਈ ਨਾ ਉਰੇ, ਅਤੇ ਆਹ ਲੋਡ ਕਰੀਆਂ ਬੱਕਰੀਆਂ ਦੇਖੋ ਇਹਨੇ, ਬੱਕਰੀਆਂ ਲੋਡ ਕਰੀਆਂ ਵਾ, ਛੋਟੀਆਂ ਕਾਰਾਂ ਵਾਲੇ 'ਤੇ ਬਚਣਾ ਪੈਂਦਾ ਬਾਬੇ, ਉਹ ਪਤਾ ਨਹੀਂ ਲੱਗਦਾ ਕਾਹਦੇ ਵਿੱਚ ਇਹਨੂੰ ਵਿਛਾ ਦੇਣੀ ਇਹਨਾਂ ਨੇ, ਹੋਰ ਤਾਂ ਕੋਈ ਚੱਕਰ ਨਹੀਂ, ਨਿਜ਼ਾਮ ਵਾਲਾ ਬੁਲਾਉਣਾ ਪੈਣਾ ਉਰੇ, ਟਾਈਮ ਬੜਾ ਖਰਾਬ ਹੋ ਜਾਣਾ, ਹਰਾਈ ਵਾਲੇ ਇਸ਼ਾਰਾ ਦੇਖ ਇੱਧਰ ਕਿੱਦਾਂ ਮੂਹਰੇ ਨੂੰ ਕਰਦਾ ਗੱਡੀ, ਛੋਟੀਆਂ ਕਾਰਾਂ 'ਤੇ ਬਚੇ ਬੰਦਾ, ਨਿਕਲ ਗਏ ਆਪਾਂ ਹੁਣ।
ਉੱਤੇ ਚੜ੍ਹ ਜਾਣਾ ਆਪਾਂ ਨੇ ਹੁਣ, ਇਹ ਬਜ਼ੁਰਬਾ ਸੱਥਾ ਏ ਖਿੱਚੀਏ ਗੱਡੀ, ਇਹਦੇ ਪਹਿਲਾਂ ਮੋੜ ਦੇਣੀ ਆ, ਇੱਧਰ ਨੂੰ ਮੁੜ ਜਾਣਾ ਆਪਾਂ ਨੇ ਹੁਣ ਸਿੱਧਾ, ਪਰ ਆਪਾਂ ਸਿੱਧਾ ਰਸਤਾ ਜਾਂਦਾ ਰਿਆਦ ਨੂੰ, ਆਪਾਂ ਨੇ ਰਿਆਦ ਨਹੀਂ ਜਾਣਾ, ਆਪਾਂ ਨੇ ਜਾਣਾ ਤੁਰਪਾ, ਵਧਾ ਕੇ ਗੱਡੀ ਰੱਖਣੀ ਨਾ ਉਰੇ, ਆ ਜਾ ਮੈਨੂੰ ਦਿਖਦਾ ਤੂੰ ਹੋਰਨ ਮਾਰਦਾ, ਜਦ ਆਪਾਂ ਉੱਪਰ ਦੇ ਮੋੜ ਦੇ ਨਾ ਗੱਡੀ ਪੂਰੀ ਵਧਾ ਕੇ ਰੱਖਣੀ ਹੈ, ਕਿਉਂਕਿ ਨਾਲ ਵੀ ਗੱਡੀ ਹੁੰਦੀ ਹੈ, ਉਹ ਹੋਰਨ ਮਾਰ ਰਿਹਾ ਸੀ ਵੀ ਕਿਤੇ ਨੇੜੇ ਤਾਂ ਨਾ ਮੋੜ ਦਵਾ, ਪਰ ਮੈਂ ਦੇਖ ਲਿਆ ਸੀ ਉਹਨੂੰ ਤਾਂ ਮੈਂ ਵਧਾ ਕੇ ਮੋੜੀ ਆ ਗੱਡੀ, ਅਤੇ ਆਪਣੇ ਟਰੈਕ 'ਚ ਕਰ ਲੈਣੀ, ਕਿਉਂਕਿ ਉਰੇ ਹੈਗੇ ਟੋਏ, ਰਸਤਾ ਖਰਾਬ ਆ ਉਰੇ। ਅਤੇ ਹੁਣ ਆਪਾਂ ਨੇ 50 ਕਿਲੋਮੀਟਰ ਸਿੱਧਾ ਜਾਣਾ, ਉਹਦੇ ਅੱਗੇ ਕੁਵਰੀ ਆਉਣੀ ਇੱਕ ਐਗਜ਼ਿਟ, ਉਹਦੇ ਬਾਅਦ ਆਪਾਂ ਨੇ ਹੋ ਜਾਣਾ ਸੱਜੇ ਹੱਥ ਕਨੈਕਟਰ ਹੱਥ, ਫਿਰ ਜਾਣਾ ਸਿੱਧਾ 100 ਕਿਲੋਮੀਟਰ ਤੁਰਬਾ, ਆਹ ਵਾਲਾ ਰੂਟ ਅੱਜ ਆਪਣਾ। ਅਤੇ ਮਿੱਤਰੋ ਮੁੜ ਜਾਣਾ ਆਪਾਂ ਨੇ ਉਰੇ, ਅਤੇ ਕਨੈਕਟਰ ਹੱਥ ਨੂੰ ਸੱਜੇ ਹੱਥ ਨੂੰ, ਕਿਉਂਕਿ ਸਿੱਧਾ ਰੋਡ ਜਾਂਦਾ ਰਿਆ ਦਮਾਮ, ਅਤੇ ਆਪਾਂ ਨੇ ਜਾਣਾ ਹੈਗਾ ਤੁਰਬਾ, ਉਹ ਉੱਪਰ ਬੋਰਡ ਲਿਖਿਆ ਵਾ ਨਾ, ਐਂ ਬੋਰਡ ਲੱਗੇ ਹੁੰਦੇ ਆ, ਜ਼ਿਆਦਾ ਮੁਸ਼ਕਿਲ ਨਹੀਂ ਹੁੰਦੀ, ਤੁਰਬੇ ਨੂੰ ਹੋ ਕੇ ਜਾਣਾ ਆਪਾਂ ਨੇ ਜਾਣਾ ਆਪਾ ਕਮੀਜ਼, ਅਤੇ ਇਹ ਸਿੱਧਾ ਰੋਡ ਜਾਂਦਾ ਹੈਗਾ ਰਿਆ ਦਮਾਮ, ਰਿਆ ਦਮਾਮ ਨੂੰ ਜਾਂਦਾ ਰੋਡ ਸਿੱਧਾ, ਅਤੇ ਆਪਾਂ ਨੇ ਜਾਣਾ ਹੁਣ ਇੱਧਰ ਨੂੰ ਬਸ। ਅਤੇ ਹੁਣ ਕਹਾਂ ਆਪਾਂ ਨੂੰ ਟੱਕਰਨਾ, ਸਿੰਗਲ ਰੋਡ ਹੈ ਬਸ, ਥੋੜ੍ਹਾ 100 ਕਿਲੋਮੀਟਰ ਹੈ ਡਬਲ ਰੋਡ, 100 ਕਿਲੋਮੀਟਰ ਡਬਲ ਰੋਡ, ਉਹਤੇ ਬਾਅਦ 100-150 ਕਿਲੋਮੀਟਰ ਪੀਸਾ ਟੱਪ ਕੇ ਡਬਲ ਰੋਡ ਆਉਂਦਾ, ਬਾਕੀ ਸਾਰੇ ਆਪਾਂ ਨੂੰ ਸਿੰਗਲ ਰੋਡ 'ਤੇ ਜਾਣਾ ਪੈਣਾ, ਬਸ ਚੱਲੇ ਰਹਿਣਾ। ਅਤੇ ਟਾਈਮ ਵੀ ਹੋ ਗਿਆ 6 ਵਜ ਚੱਲਿਆ, ਅਤੇ ਸਾਹਮਣੇ ਊਂਟ ਦੇਖੋ ਕਿੰਨਾ ਘੰਟ ਬਣਾਇਆ ਹੋਇਆ ਬਾਬੇ ਉਹਨਾਂ ਨੇ, ਆਹ ਦੇਖੋ ਊਂਟ ਕਿੰਨਾ ਘੰਟ ਬਣਾਇਆ ਹੋਇਆ, ਲੱਕੜੀ ਦਾ ਬਣਾਇਆ ਹੋਇਆ, ਲੱਕੜੀ ਦਾ ਘੈਂਟ ਆ ਨਾ ਗੱਲਬਾਤ, ਪਿੱਛੇ ਵੀ ਦੇਖ ਲਈਏ ਫਿਰ ਊਂਟ ਦੇ ਚੱਕਰਾਂ 'ਚ ਕਿਤੇ ਹੋਰ ਨਾ ਰਗੜ ਜਾਈਏ। ਅਤੇ ਲਓ ਜੀ ਜਾਣਾ ਆਪਾਂ ਨੇ ਸਿੱਧਾ, ਅੱਗੇ ਬੋਰਡ ਲਿਖਿਆ ਵਾ ਤੁਰਬਾ, ਤੁਰਬਾ ਹੈਗਾ 113 ਕਿਲੋਮੀਟਰ, ਪਰ ਆਪਾਂ ਨੇ ਤੁਰਬੇ ਤੋਂ ਤਕਰੀਬਨ 20-30 ਕਿਲੋਮੀਟਰ ਪਹਿਲੀ ਬਾਹਰੋਂ ਬਾਹਰ ਲੰਘ ਜਾਣਾ, ਹੱਥ ਮਾਰ ਰਿਹਾ ਪਰ ਬਿਠਾਉਣਾ ਨਹੀਂ ਚਾਹੀਦਾ, ਇੱਕਣਾ ਫਾਇਦਾ ਨਹੀਂ ਬਾਬਿਓ ਕੋਈ ਰਿਸਕ ਲਏ ਦਾ, ਅਤੇ ਬੰਦਾ ਛੁੱਟਦਾ ਯਾਰ ਤਾਂ ਦੇਖ ਲਵੇ ਤਾਂ ਫਿਰ ਔਖਾ, ਕਿਹਾ ਪਤਾ ਕਿਹਾ ਜਿਹਾ ਬੰਦਾ ਆ, ਜੇ ਬੰਦਾ ਜਾਣਦਾ ਫਿਰ ਤਾਂ ਬਿਠਾ ਲਵੇ, ਨਹੀਂ ਤਾਂ ਕੋਈ ਲੋੜ ਨਹੀਂ ਬਾਬਿਓ ਇਹੋ ਜਿਹਾ ਕੰਮ ਕਰਨੇ ਜੀ। ਅਤੇ ਇੱਧਰ ਦੇਖੋ ਗ੍ਰੀਨਰੀ ਕਿੰਨੀ ਹੈ, ਮਜਰਾ ਕਹਿ ਜਾਂਦੇ ਫਾਰਮ ਫੁਰਮ ਚੁੱਕਣਾ ਹੁੰਦੀ ਹੈ ਨਾ, ਉਹਨੂੰ ਮਜਰਾ ਕਹਿ ਜਾਂਦੇ ਅਰਬੀ 'ਚ, ਸਬਜ਼ੀ ਸੁਬਜ਼ੀ ਲਾਈ ਹੈ ਮਜਰੇ 'ਚ, ਇਹਨੇ ਪੜ੍ਹਾਇਆ ਵਾ 1 ਨੰਬਰ, 4 ਦੀਵਾਰੀ ਕਰੀ ਹੋਈ ਹੈ ਮਜਰੇ 'ਚ, ਭੇਡਾਂ ਰੱਖੀਆਂ ਵਾ ਅੰਦਰ, ਮੁਰਗੀਆਂ ਰੱਖੀਆਂ ਵਾ, ਸਾਰਾ ਕੁਝ ਰੱਖਿਆ ਵਾ। ਆਹ ਦੇਖੋ ਮਜਰਾ ਖਜੂਰਾ ਗਜ਼ਾਰਾ ਲਾਈਆਂ ਹੈ, ਇੱਕਣਾ ਆਪਣੇ ਇੱਕਣਾ ਬਾਗ ਬੂਗ ਹੋ ਗਿਆ, ਇੱਥੇ ਮਜਰਾ ਕਹਿ ਜਾਂਦੇ ਉਹਨੂੰ, ਪਾਣੀ ਵੀ ਚੱਲਦਾ ਉਰੇ ਦਾ। ਚਲੋ ਚੱਲਦੇ ਆਪਾਂ ਹੁਣ, ਦੇਖਦੇ ਕਿੱਥੇ ਤੱਕ ਚੱਲਦੇ ਗੱਡੀ, ਟਾਈਮ ਨਾਲੇ ਸੋ ਜਾਣਾ ਆਪਾਂ ਨੇ, ਬਾਕੀ ਕੱਲ੍ਹ ਨੂੰ ਚਲਾਵਾਂਗੇ। ਅਤੇ ਰੋਡ ਬਾਬੇ ਉਹ ਨਜ਼ਾਰੇਦਾਰ ਬਣ ਗਿਆ, ਆਹ 1 ਨੰਬਰ ਰੋਡ ਬਣ ਗਿਆ, ਪਹਿਲਾਂ ਕੰਮ ਚੱਲਦਾ ਸੀ ਇਹਦਾ, ਇੰਨਾ ਵਧੀਆ ਨਹੀਂ ਸੀ ਰੋਡ, ਪਹਿਲਾਂ ਉਹੀ ਸੀ ਆਉਣੇ ਵਾਸਤੇ ਵੀ ਜਾਣੇ ਵਾਸਤੇ ਵੀ, ਜਿਹੜਾ ਪਹਿਲੇ ਦੂਏ ਪਾਸੇ ਨਹੀਂ ਹੈਗਾ ਰਸਤਾ, ਅਤੇ ਹੁਣ ਆਹ ਵਾਲਾ ਰੋਡ ਬਣ ਗਿਆ ਨਵਾਂ, ਅਤੇ ਗੱਡੀ ਜਾ ਰਹੀ ਆ ਸਪੀਡੋ ਸਪੀਡ, ਅਤੇ ਲੱਗਦਾ ਛੇਤੀ ਉਹ ਲੰਘ ਜਾਣਾ ਜਿਹੜਾ 100 ਕਿਲੋਮੀਟਰ ਹੈਗਾ। ਅਤੇ ਸਾਹਮਣੇ ਦੇਖ ਰਹੇ ਆਪਾਂ ਨੂੰ ਪੈਟਰੋਲ ਪੰਪ ਆਪਣੇ ਦਾ ਮੁੱਕਿਆ, ਪਾਣੀ ਮੁੱਕਿਆ ਹੋਇਆ, ਅਤੇ ਪਾਣੀ ਲੈ ਲਈਏ ਯਾਰ, ਕਿਉਂਕਿ ਫਿਰ ਗਾਂਹ ਤਾਂ ਫਿਰ ਔਖਾ ਹੋ ਜਾਣਾ, ਪਿਆਸ ਪਿਊਸ ਲੱਗ ਜਾਂਦੀ, ਪਾਣੀ ਹੋਣਾ ਕੋਲ ਜ਼ਰੂਰੀ ਹੈ। ਅਤੇ ਇਹ ਦੇਖੀ ਆਪਾਂ ਨੂੰ ਪੈਟਰੋਲ ਪੰਪ, ਅਤੇ ਖੜਾ ਕੇ ਨਾ ਉਰੇ 5 ਮਿੰਟ ਲੱਗਣੇ, ਪਾਣੀ ਦੀਆਂ ਬੋਤਲਾਂ ਲੈ ਲੈਂਦੇ, ਜੇ ਉਰੇ ਵਕਾਲਾ ਹੋਇਆ ਤਾਂ ਹੀ ਹੈ, ਮਾਰਕੀਟ ਹੋਊਗੀ ਕਿ ਨਹੀਂ ਉਰੇ, ਮਾਰਕੀਟ ਤਾਂ ਪਰ ਹਰੇਕ ਪੈਟਰੋਲ ਪੰਪ 'ਤੇ ਹੁੰਦੀ ਹੈ, ਨਵਾਂ ਹੀ ਬਣਿਆ ਯਾਰ ਪੈਟਰੋਲ ਪੰਪ ਆਹ, ਲੋ ਜੀ ਹੈਗੀ ਆ ਮਾਰਕੀਟ ਤਾਂ ਪਾਣੀ ਲੈਂਦੇ ਆ ਉਹਦੇ 'ਤੇ। ਬਾਬਿਓ ਮੈਂ ਤਾਂ ਏਸੀ ਲਾ ਕੇ ਬੈਠਾ ਸੀ, ਅਤੇ ਬਾਹਰ ਤਾਂ ਮੌਸਮ ਬਹੁਤ ਵਧੀਆ ਬਣਿਆ ਵਾ, ਹਵਾ ਠੰਡੀ ਠੰਡੀ ਚੱਲਦੀ ਹੈ, ਕਿਉਂਕਿ ਮੈਂ ਸ਼ੀਸ਼ੇ ਸਾਸੇ ਖੋਲ੍ਹੇ ਨਹੀਂ ਹੈਗੇ, ਅਤੇ ਆਪਾਂ ਨੇ ਲੈ ਲਿਆ ਥੋੜ੍ਹਾ ਬਹੁਤਾ ਸਮਾਨ, ਪਾਣੀ ਦੀ ਬੋਤਲ ਇੱਕ ਲੈ ਲਈ, ਚੱਲਦੇ ਆ ਫਿਰ ਹੁਣ ਗਾਂਹ ਕਰਦੇ ਆ ਸਫ਼ਰ ਜਾਰੀ ਆਪਣਾ। ਅਤੇ ਹਾਂਜੀ ਆਪਾਂ ਤੈਫ ਤੋਂ ਆ ਗਏ ਆ, ਤਕਰੀਬਨ 200-250 ਕਿਲੋਮੀਟਰ ਅੱਗੇ ਆ ਗਏ ਆ, ਅਤੇ ਅੱਗੇ 50-60 ਕਿਲੋਮੀਟਰ ਅੱਗੇ ਜਾ ਕੇ ਇੱਕ ਹੋਟਲ ਆਉਣਾ, ਉਹ ਪੈਟਰੋਲ ਪੰਪ ਆਉਣਾ, ਉੱਥੇ ਹੋਟਲ ਹੋਟਲ ਹੈਗਾ, ਉੱਥੇ ਜਾ ਕੇ ਆਪਾਂ ਰੁਕਾਂਗੇ। ਤਾਂ ਏਰੀਆ ਦੇਖੋ ਬਾਬੇ, ਕੋਈ ਟਰੈਕਟਰ ਰੁਕ ਨਹੀਂ ਜਾਂਦਾ ਉਰੇ ਨੂੰ, ਛੋਟੀ ਗੱਡੀ ਬਹੁਤ ਟਾਮੀ ਟਾਮੀ ਜਾਂਦੀ, ਵੈਸੇ ਰਾਤ ਨੂੰ ਚਲਾਉਣੇ ਆ, ਟਰੱਕ ਚਲਾਉਣੇ ਵਾਲਾ ਰਸਤਾ ਤਾਂ ਹੈ ਨਹੀਂ ਆਹ, ਪਰ ਕੀ ਕਰੀਏ ਯਾਰ, ਪਿੱਛੇ ਪਾਰਕਿੰਗ ਸੀ, ਉੱਥੇ ਹੋਟਲ ਹੋਟਲ ਨਹੀਂ ਸੀ, ਆਪਾਂ ਜਿੱਥੇ ਜਾ ਕੇ ਸੋਵਾਂਗੇ ਉੱਥੇ ਹੋਟਲ ਹੈਗਾ 50-60 ਕਿਲੋਮੀਟਰ ਉਰੇ 'ਤੇ।
ਅਤੇ ਫਿਰ ਸਵੇਰ ਨੂੰ ਬੰਦਾ ਉੱਠ ਕੇ ਚਾਹ ਚੂਹ ਪੀ ਕੇ ਲੰਘ ਜਾਂਦਾ, ਉਹਦੇ ਕਰਕੇ ਫਿਰ ਮੈਂ ਸੋਚਿਆ ਮੈਂ ਗਾਂਹ ਜਾ ਕੇ ਸੋ ਜਾਵਾਂਗੇ। ਅਤੇ ਰਹਿ ਗਿਆ 50-60 ਕਿਲੋਮੀਟਰ ਰਸਤਾ, ਅਤੇ ਟਰੱਕ ਬਹੁਤ ਘੱਟ ਆ, ਟਾਵਾਂ ਟਾਵਾਂ ਟਰੱਕ ਜਾਂਦਾ, ਅਤੇ ਬਾਕੀ ਸਿੰਗਲ ਰੋਡ ਆ ਡਬਲ ਟਰੈਕ ਵਾਲਾ, ਉੱਧਰ ਤਾਂ ਬਸ ਇੱਕ ਲਾਈਨ 'ਚ ਗੱਡੀਆਂ ਦੀ ਇੱਕ ਜਾਂਦੀ ਹੈ, ਅਤੇ ਟਰੱਕ ਟੁੱਕ ਤਾਂ ਕੋਈ ਨਹੀਂ ਆਉਂਦਾ। ਸਿੰਗਲ ਰੋਡ ਇਹੋ ਜਿਹੇ ਸੋਨੇ ਰੋਡ ਵੀ ਹੈਗੇ, ਵੈਸੇ ਰਾਤ ਨੂੰ ਟਰੱਕ ਚਲਾਉਣਾ ਤਾਂ ਨਹੀਂ ਚਾਹੀਦਾ ਵਾਲੇ ਰੋਡ 'ਤੇ, ਪਰ ਕਈ ਵਾਰ ਮਜਬੂਰੀ ਬਣ ਜਾਂਦੀ ਯਾਰ। ਹੁਣ ਅੱਗੇ ਹੈਗਾ 50-60 ਕਿਲੋਮੀਟਰ, ਜਾ ਕੇ ਹੋਟਲ, ਉੱਥੇ ਆਪਾਂ ਨੇ ਜਾ ਕੇ ਸੋ ਜਾਣਾ। ਤਾਂ ਤੁਹਾਨੂੰ ਏਰੀਆ ਦਿਖਾਉਣਾ ਤਾਂ ਆਸੇ ਪਾਸੇ ਕੁਛ ਨਹੀਂ ਹੈਗਾ, ਨਾ ਕੋਈ ਪਿੰਡ ਨਾ ਕੋਈ ਸ਼ਹਿਰ, ਬਸ ਸੁੰਨ ਮਸਾਨ ਹੈ ਜਮਾਂ ਹੀ ਸੁੰਨ ਮਸਾਨ ਏਰੀਆ ਆ। ਅਤੇ ਆਪਾਂ ਵੀ ਜਾ ਰਹੇ ਖਿੱਚੋ ਖੱਚੀ, ਅਤੇ ਕੈਮਰੇ ਕੁਮਰੇ ਬਿਲਕੁਲ ਵੀ ਨਹੀਂ ਹੈਗੇ ਸਪੀਡ ਸਪੂਟ ਵਾਲੇ, ਉਰੇ ਜਿਹੜੇ ਕੈਮਰੇ ਹੁੰਦੇ ਉਹ ਜਿਹੜੇ ਉਰੇ ਸੂਦੀ ਸੂਦੀ ਹੁੰਦੀ, ਲੋਕਲ ਪਿੰਡਾਂ ਮੁੰਡਾਂ ਵਾਲੇ ਬੱਦੂ ਕਹਿੰਦੇ ਆ, ਜਿਨ੍ਹਾਂ ਨੂੰ ਆਪਾਂ ਉਹ ਗੇਅਰ ਗੂਰ ਦਿੰਦੇ ਆ, ਸਪਰੇ ਮਾਰ ਦਿੰਦੇ ਕੈਮਰੇ ਆਪਾਂ ਜਾਂ ਕੈਮਰੇ ਪਲਟਾ ਦਿੰਦੇ ਆ, ਕਿਉਂਕਿ ਇੱਧਰ ਨੂੰ ਪੁਲਿਸ ਵਾਲੀ ਘੱਟ ਹੁੰਦੀ ਨਾ, ਉਹਦੇ ਕਰਕੇ ਏਰੀਆ ਜਮ੍ਹਾਂ ਹੀ ਸੁਣਨਾ ਹੈ। ਕੁਝ ਨਹੀਂ ਹੈਗਾ, ਨਾ ਕੋਈ ਛੋਟੀ ਗੱਡੀ ਆ ਰਹੀ, ਨਾ ਕੋਈ ਟਰੱਕ, ਟਰੱਕ ਆ ਰਿਹਾ ਟਾਵਾਂ ਟਾਵਾਂ ਕਿਤੇ ਟਰੱਕ ਆ ਰਿਹਾ, ਬਹੁਤ ਜ਼ਿਆਦਾ ਘੱਟ ਆ ਰਿਹਾ, ਕਿਉਂਕਿ ਇਸ ਟਾਈਮ ਸਾਰੇ ਸੋ ਸੂ ਜਾਂਦੇ ਆ ਇੱਧਰ ਨੂੰ ਜਿਹੜੇ ਚੱਲਦੇ ਆ। ਉਹ ਸਾਹਮਣੇ ਆ ਰਹੀ ਗੱਡੀ, ਇੱਕ ਪਿੰਡ ਜਿਹਾ ਵੀ ਆ ਗਿਆ ਛੋਟਾ ਜਿਹਾ, ਅਤੇ ਇੱਦਾਂ ਦਾ ਕੁਛ ਏਰੀਆ। ਚਲੋ ਚੱਲਦੇ ਆਪਾਂ, ਰੁਕਦੇ ਆ ਪੈਟਰੋਲ ਪੰਪ 'ਤੇ, ਰਹਿ ਗਿਆ ਤਕਰੀਬਨ 40-50 ਕਿਲੋਮੀਟਰ ਪੰਪ ਰਹਿ ਗਿਆ, ਅਤੇ ਰਸਤਾ ਕਿਤੇ ਵਾ ਕਿਤੇ ਵਧੀਆ ਹੈ, ਕਿਤੇ ਕਿਤੇ ਟੁੱਟਿਆ ਵਾ ਜਾਂਦਾ ਹੈ, ਸਿੰਗਲੇ ਸਾਰੇ ਹੀ, ਪਰ ਕਿਤੇ ਕਿਤੇ ਤਾਂ ਵਧੀਆ ਆ ਰਸਤਾ। ਅਤੇ ਹਾਂਜੀ ਮਿੱਤਰੋ, ਪੁੱਜ ਗਿਆ ਪੈਟਰੋਲ ਪੰਪ 'ਤੇ, ਅਤੇ ਟਾਈਮ 8:30 ਹੋ ਗਿਆ, ਅਤੇ ਪੈਟਰੋਲ ਪੰਪ ਇੱਦਾਂ ਹੈ, ਉਹ ਸਾਹਮਣੇ ਟਾਇਰ ਪੈਂਚਰ ਹੀ ਹੈ, ਅਤੇ ਉਹ ਸਾਹਮਣੇ ਮਾਝੀ ਦਾ, ਅਤੇ ਇਹ ਹੈਗਾ ਪੈਟਰੋਲ ਪੰਪ, ਅਤੇ ਹੋਟਲ ਵੀ ਹੈਗਾ ਉਰੇ, ਬਕਾਲਾ ਵੀ ਹੈਗਾ ਸਮਾਨ ਸਮੂਨ ਲੈਣ ਨੂੰ ਮਾਰਕੀਟ, ਅਤੇ ਟਾਇਰ ਟੂਰ ਆਪਾਂ ਨੇ ਕਰ ਲਏ ਚੈੱਕ, ਓਕੇ ਰਿਪੋਰਟਾਂ ਸਭ ਕੁਝ, ਅਤੇ ਇਹ ਵਲੋਗ ਤੋਂ ਕਰਦੇ ਹਾਂ ਆਪਾਂ ਉਰੀ ਖਤਮ, ਅਤੇ ਅਗਲਾ ਵਲੋਗ ਬਣਾਵਾਂਗੇ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਣੀ ਯਾਰ, ਅਤੇ ਅਗਲਾ ਨੈਕਸਟ ਪਾਰਟ ਬਣਾਵਾਂਗੇ ਇਹਦਾ, 2 ਪਾਰਟ 'ਚ ਬਣਾ ਦੇਣੀ ਵੀਡੀਓ ਆਪਾਂ ਨੇ, ਅਤੇ ਬਸ ਉਰੀ ਸੋ ਜਾਣਾ ਹੁਣ, ਟਾਇਰ ਟੂਰ ਸਭ ਕੁਝ ਓਕੇ, ਰਿਪੋਰਟਾਂ ਸਭ ਕੁਝ ਚੈੱਕ ਕਰ ਲਿਆ, ਅਤੇ ਹਵਾ ਬਾਹਲੀ ਠੰਡੀ ਚੱਲਦੀ ਆ ਉਰੇ, ਮੌਸਮ ਟੈਂਪਰੇਚਰ ਬਹੁਤ ਡਾਊਨ ਹੈ, ਕਿਉਂਕਿ ਜਿਵੇਂ ਜਿਵੇਂ ਆਪਾਂ ਆਪੇ ਵੱਲ ਨੂੰ ਜਾਊਂਗੇ ਉਵੇਂ ਉਵੇਂ ਟੈਂਪਰੇਚਰ ਡਾਊਨ ਆਈ ਜਾਣਾ। ਚਲੋ ਠੀਕ ਆ ਬਾਬਿਓ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਅਤੇ ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦਿਆ ਕਰੋ, ਅਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਪਾਰਟ 'ਚ, ਅਤੇ ਆਪਾਂ ਉਰੀ ਉਹ ਕੱਲ੍ਹ ਨੂੰ ਸਵੇਰ ਨੂੰ ਬਲੌਗ ਸਟਾਰਟ ਕਰਾਂਗੇ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਣੀ, ਐਡੀ ਲੰਬੀ ਵੀਡੀਓ ਬਣਾ ਕੇ ਫਿਰ ਪੰਗਾ ਵਾਲਾ ਪੈਂਦਾ ਐਡੀਟਿਊਡ ਕਰਨੇ ਦਾ। ਠੀਕ ਆ, ਓਕੇ ਬਾਬਿਓ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ ਫਿਰ।